अच्छ पंजाबी बच्चे ते देश दे बच्चे बहुत ही गल पंजाबियां ते आंदी है, क्यों विदेशां विच किस वजह करके रुल रहे हैं ते इहदे तत्थां नूं बड़ा देखा जा रहा है, परोख्या जा रहा है, चरोख्या जा रहा है, लेकिन जेड़े असली फैक्ट दे मगोरे ने उन्हां वल कोई झाती नहीं मारदा। कारण बड़े साफ ते स्पष्ट ने। तुहाडे नाल दो तीन गल्लां करनियां बहुत जरूरी ने। इस वीडियो नूं अंत तों अंत तक सुनना। मेरे यूट्यूब चैनल एडवोकेट जगमोहन सिंह पट्टी नूं जे नहीं अज तक सबसक्राइब किया जरूर कर लेना। गल्लां तुहाडे विषय ते हित दियां पाउंदा रहना, तुहाडे सुख मंगदा ते खैर मंगदा अपने पंजाब दी ते पंजाबी बच्चों की जेडे विदेशों में रुल रहे हैं। तुसी देखो एक लालसा लालसा जिहड़ी है वह किहदे वास हुंदी है। तुसी अच्छ पैसे कमाते हो किहदे खातर कमाते हो? तीन चीज़ां खातर, अपनी आन बान शान की खातर। फिर तुसी जे तुसी ये देखो आन बान शान नहीं रख सके तुसी ते तुहाडी इनहेरिटेंस जिहड़ी है विरासत उहदे उत्ते बड़ा वड्डा अटैक हो जाता। ते तीजी और सब तो वड्डी चीज़ सबर ते संतोख, जिहड़ा छिक्के टंगिया गया है ते किसे भी वजह करके तुहाडे नेड़े नहीं टुक्या। क्यों? क्योंकि तुसी कुदरत दे दिन रात नूं तिलांजली दे दित्ती है। मैं कई परिवारों विच ये चीज़ देखी है कि रात नूं 10 बजे उन्हां दा पकवान सब्जियां दा सिलसिला शुरू हुंदा है ते 1:30-2 बजे जाके रोटी खाधी जाती है, जिहड़ी डिनर टाइम जिहड़ा कई लोग 7:15 तक कर लैंदे है। ये सोच के अर्ली टू बैड अर्ली टू राइज, ते फिर वो सवेरे 3:15-3 बजे जाग जाते हैं ते कई अपने कुदरत दे कार विहार कुदरत नाल जुड़ के पाठ पूजा करके ते फिर वो अपने कार विहार शुरू कर देंगे हैं। जदों लोगों का ब्रेकफास्ट 9 या 10 बजे होंदा ते उन्हां दा लंच टाइम होने वाला हुंदा। देखो एक गल बड़ी साफ ते स्पष्ट है, वो की है कि पक्खे अगे उधम अगे लक्ष्मी पक्खे अगे पावन। पक्खा ते उधम दो चीज़ां जुड़ियां सन पंजाबी कल्चर दे विच, पंजाबी सभ्याचार दे विच। वो अज खत्म हो गई हैं बच्चों के बच्चों। जेड़े बच्चे ने सवेरे 10 बजे उठना है उन्हें उठ के की करना है? अद्धी दिहाड़ी तो लंघ गई, सिखर दुपहरा हो गया तो फिर उन्हें की करना है, किवें उन्हें दिन शुरू करना है? एक बड़ी वड्डी गल है। अच्छ पंजाबी बच्चे जेड़े ने वो विदेशों दियाँ उडारियां लाने लई मसरूफ ने, तैयार बैठे ने। कल दी खबर पढ़ी मैं, हरियाणा दे विच्चों 63 बच्चे UPSC IAS IPS IRS दे जेड़े हैं स्थान उन्हां विच मल्ला मार गए ने, जिदे विच 32 लड़के ने 31 लड़कियां ने। ते साडे बच्चे आईलैट ते आईलैट लै के पास हो के विदेशों की उडारी, ते जो इत्थे घर घाट हैगा वो वेच वट के चल जाते हैं ते अपने माँ प्यो बारे ये नहीं सोचते कि इन्होंने जिहड़ी सिर लुकाउण लई एक लुकाई बनाई सी असी उन्हों नष्ट करके असी फनाह करके उसनों किस जगह ते पनाह लै रहे हैं, ये बिल्कुल नहीं सोचा जाता। क्योंकि इरादे ने कि असी विदेशों में जाके बड़िया मल्ला मार लेंगे। मारिया भी ने पंजाबियों ने मल्ला, लेकिन इन मल्ला दे विच खलल भी किन्ने पाया असी लोगों ने, साडे पंजाबियों ने, साडी लालसा ने ते होर कई कुछ ने। हुण तुहाडे नाल एक गल करनी बहुत जरूरी है, वो ये है कि पहले विआह दे उत्ते फ्राड हुंदे रहे विदेशां च। जदों उत्थों दी सरकार नूं पता लगा कि इत्थे ते सके भरा नाल सकी भैन विआह के आ रही है, ते फिर उन्हां ने तुसीं ये देखो अपने हिसाब से कानून बनाए ते रौला पाया गया, हाय भरिया, हाय तौबा की गई। इतों तक
ਕਈ ਨਜ਼ਰ 'ਚ ਆਏ ਰਿਸ਼ਤੇ ਜਿਹੜੇ ਈਵਨ ਭੂਆ ਦਾ ਮੁੰਡਾ ਆਪਣੇ ਪਿਓ ਨਾਲ ਜਿਹੜਾ ਆਪਣੀ ਭੈਣ ਦੀ ਸ਼ਾਦੀ ਕਰ ਰਿਹਾ ਜਾਂ ਹੋਰ ਇਸ ਤਰ੍ਹਾਂ ਦੇ ਨਿਰਾਸ਼ਾਜਨਕ ਆਲਮ ਖਲੇਰਿਆ ਸੀ। ਇੱਕ ਅੰਗਰੇਜ਼ਾਂ ਦਾ ਵੇਲਾ ਸੀ ਜਦੋਂ ਉਸ ਵੇਲੇ ਦੇ ਵਿੱਚ ਇੱਕ ਸਰਕਾਰ ਹੁੰਦੀ ਸੀ ਅਤੇ ਉਸ ਸਰਕਾਰ ਦੇ ਵਿੱਚ ਜਦੋਂ ਕਿਸੇ ਉੱਤੇ ਜ਼ੁਰਮ ਦਾ ਸੰਗੀਨ ਜ਼ੁਰਮ ਦਾ ਕਤਲ ਦਾ ਮੁਕੱਦਮਾ ਚਲਾਇਆ ਜਾਂਦਾ ਸੀ ਅਤੇ ਉਸ ਦੇ ਵਿੱਚ ਕੀ ਕਿਹਾ ਜਾਂਦਾ ਸੀ, ਕੋਈ ਸਿੱਖ ਤੁਹਾਡੀ ਜੇ ਗਵਾਹੀ ਦੇ ਦੇਵੇ ਤਾਂ ਅਸੀਂ ਬਰੀ ਕਰ ਦਿਆਂਗੇ। ਇਹ ਸਿੱਖੀ ਦਾ ਕਿਰਦਾਰ ਸੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਉਤਪੰਨ ਹੋਇਆ ਅਤੇ ਗੁਰੂ ਗੋਬਿੰਦ ਸਿੰਘ ਤੱਕ, ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਤੋਂ ਲੱਗ ਕੇ ਗੁਰੂ ਗੋਬਿੰਦ ਸਿੰਘ ਤੱਕ ਪ੍ਰਵਜਲਿਤ ਹੋਇਆ ਅਤੇ ਵਿਸਾਖੀ ਦੇ ਦਿਹਾੜੇ 1699 ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਹ ਪ੍ਰਜਵੱਲਿਤ ਹੋਇਆ। ਅਤੇ ਇਹ ਇੱਕ ਐਸੀ ਕਰੈਕਟਰ ਬਿਲਡਿੰਗ ਸੀ ਜਿਸ ਨੂੰ ਦੇਖ ਕੇ ਅੰਗਰੇਜ਼ ਵੀ ਇਹ ਸੋਚਣ ਲੱਗ ਗਏ ਸੀ ਕਿ ਇਹਨਾਂ ਲੋਕਾਂ ਦਾ ਆਪਣੀਆਂ ਦੇਸੀ ਵਸਤਾਂ ਦੇ ਉੱਤੇ ਇੰਨਾ ਵਿਸ਼ਵਾਸ ਹੈ, ਜੇ ਅਸੀਂ ਕਾਮਯਾਬ ਹੋਣਾ ਹੈ ਅਤੇ ਜੇ ਇਹਨਾਂ ਦੇ ਦਿਮਾਗ 'ਚ ਇਹ ਗੱਲ ਨਾ ਪਾਈ ਕਿ ਤੁਹਾਡੀਆਂ ਦੇਸੀ ਚੀਜ਼ਾਂ ਜਿਹੜੀਆਂ, ਦੇਸੀ ਵਸਤਾਂ ਜਿਹੜੀਆਂ ਉਹ ਸਹੀ ਨਹੀਂ, ਸਿਰਫ ਅਤੇ ਸਿਰਫ ਵਿਦੇਸ਼ੀ ਚੀਜ਼ਾਂ ਹੀ ਨੇ, ਅਤੇ ਤਾਂ ਹੀ ਅਸੀਂ ਤਜਾਰਤੀ ਕੌਮ ਬਣ ਕੇ ਭਾਰਤ ਦੇਸ਼ ਨੂੰ ਲੁੱਟ ਸਕਦੇ ਹਾਂ, ਪੰਜਾਬ ਦੇਸ਼ ਨੂੰ ਲੁੱਟ ਸਕਦੇ ਹਾਂ, ਨਹੀਂ ਤਾਂ ਨਹੀਂ ਲੁੱਟ ਸਕਦੇ। ਤੁਸੀਂ ਇਹ ਦੇਖੋ, ਵਿਆਹ ਦੇ ਫਰਾਡ ਤੋਂ ਬਾਅਦ ਇੱਕ ਹੋਰ ਫਰਾਡ ਚੱਲਿਆ ਉਸ ਤੋਂ ਪਹਿਲੇ, ਕਿ ਜਿੰਨੇ ਬੱਚੇ ਇੱਥੋਂ ਗਏ ਦੇ ਸਨ ਵਿਦੇਸ਼ਾਂ ਵਿੱਚ, ਉਹ ਆਪਣੇ ਮਾਂ ਪਿਓ ਨੂੰ ਲੈ ਜਾਂਦੇ ਸਨ ਅਤੇ ਉੱਥੇ ਦੀ ਸਰਕਾਰ ਜਿਹੜੀ ਹੈ ਜਾਂਦਿਆਂ ਸਾਰ ਬਜ਼ੁਰਗ ਮਾਂ ਬਾਪ ਦੀ ਪੈਨਸ਼ਨ ਲਗਾ ਦਿੰਦੀ ਸੀ। ਉਹ ਪੈਨਸ਼ਨ ਉਹ ਬੱਚੇ ਮਾਣਦੇ ਸਨ ਅਤੇ ਮਾਂ ਪਿਓ ਦੀ ਹਾਲਤ ਕਿਸ ਤਰ੍ਹਾਂ ਦੀ ਕੀਤੀ ਜਾਂਦੀ ਸੀ। ਕਈ ਉੱਦਮੀਆਂ ਨੇ ਇਸ ਚੀਜ਼ ਨੂੰ, ਇਸ ਸੰਕਟ ਨੂੰ ਤੁਹਾਨੂੰ ਦਿਖਾਇਆ ਪੰਜਾਬੀ ਫਿਲਮਾਂ ਦੇ ਵਿੱਚ ਚਿਤਰਨ ਕਰਕੇ ਕਿ ਉਹਨਾਂ ਦੀ ਮਾਂ ਪਿਓ ਦੀ ਕਿਵੇਂ ਹਾਲਤ ਕਰਦੇ ਸੀ, ਉਹ ਕਿਵੇਂ ਉਹਨਾਂ ਦੀ ਪੈਨਸ਼ਨ ਜਿਹੜੀ ਸੀ ਲਵਾਈ ਹੁੰਦੀ ਸੀ, ਫਿਰ ਉਹ ਅਸੀਂ ਪੈਨਸ਼ਨ ਤੋਂ ਵੀ ਵੰਚਿਤ ਹੋ ਗਏ। ਫਿਰ ਅਸੀਂ ਇੱਕ ਆਈਲੈਂਡ ਦਾ ਰਸਤਾ ਅਪਣਾ ਕੇ ਵਿਦੇਸ਼ਾਂ ਦੀਆਂ ਉਡਾਰੀਆਂ ਲਾਉਣ ਲੱਗ ਗਏ। ਜਦੋਂ ਅਸੀਂ ਵਿਦੇਸ਼ਾਂ ਦੀਆਂ ਉਡਾਰੀਆਂ ਲਾਈਆਂ, ਤੁਸੀਂ ਭਾਈ ਆਈਲੈਟ ਕਿਵੇਂ ਪਾਸ ਕਰਦੇ ਹੋ ਸਾਰੀ ਦੁਨੀਆ ਨੂੰ ਪਤਾ, ਉੱਥੋਂ ਦੀ ਸਰਕਾਰ ਨੂੰ ਤੁਹਾਡੇ ਕੈਰੀਅਰ ਨਾਲ ਕੋਈ ਸਰੋਕਾਰ ਨਹੀਂ ਜੋ ਸਾਡੀ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਨੂੰ ਹੈ। ਇਸ ਲਈ ਸਰੋਕਾਰ ਨਹੀਂ ਉੱਥੇ ਕਿਉਂਕਿ ਉਹਨਾਂ ਨੂੰ ਪੈਸਾ ਚਾਹੀਦਾ, ਉਹ ਕੈਪੀਟਲਿਸਟ ਕੰਟਰੀ ਨੇ, ਪੂੰਜੀਵਾਦੀ ਕੰਟਰੀ ਨੇ, ਉਹਨਾਂ ਨੂੰ ਕੋਈ ਤਲਕ ਨਹੀਂ। ਜੇ ਅੱਜ ਦੇਖਿਆ ਜਾਏ ਬਿਲੀਅਨਸ ਆਫ ਡਾਲਰਸ ਵਿੱਚ, ਭਾਵੇਂ ਉਹ ਆਸਟ੍ਰੇਲੀਆ, ਭਾਵੇਂ ਉਹ ਕਨੇਡਾ, ਅਮੈਰੀਕਾ ਜਾਂ ਕੋਈ ਵੀ ਜਗ੍ਹਾ ਕਿਸੇ ਵੀ ਦੁਨੀਆ ਦੇ ਕੋਨੇ ਵਿੱਚ, ਉਹਨਾਂ ਨੂੰ ਆਪਣੀ ਜਿਹੜੀ ਇੰਟਰਨੈਸ਼ਨਲ ਇਕਾਨਮੀ, ਇੰਟਰਨੈਸ਼ਨਲ ਮੁਦਰਾ ਆ ਰਹੀ ਹੈ ਉਹਦੇ ਨਾਲ ਸਰੋਕਾਰ ਹੈ, ਤੁਹਾਡੇ ਨਾਲ ਕੋਈ ਸਰੋਕਾਰ ਨਹੀਂ। ਹੋਰ ਤਾਂ ਹੋਰ, ਤੁਹਾਨੂੰ ਇਸ ਗੱਲ ਦਾ ਵੀ ਅੰਦਾਜ਼ਾ ਕਰਾ ਦਈਏ, ਇਸ ਗੱਲ ਦਾ ਵੀ, ਜੇ ਤੁਸੀਂ ਉਹਨਾਂ ਨੂੰ ਪੈਸੇ ਦੇ ਰਹੇ ਹੋ ਠੀਕ ਹੈ, ਭਾਵੇਂ ਤੁਹਾਨੂੰ ਏਜੰਟਾਂ ਨੇ ਇੱਥੇ ਲੁੱਟ ਲਿਆ, ਉੱਥੇ ਤੁਹਾਨੂੰ ਤੁਸੀਂ ਕਿੱਦਾਂ ਲੁੱਟੇ ਗਏ, ਇਹ ਗੱਲ ਜਿਹੜੀ ਹੈ ਇੱਕ ਬੜਾ ਵਿਸਥਾਰਪੂਰਵਕ ਵਿਸ਼ਾ ਹੈ ਜਿਹਦੇ ਉੱਤੇ ਇੱਕ ਨਵੀਂ ਵੀਡੀਓ ਬਣੇਗੀ, ਬਣਾਵਾਂਗਾ ਵੀ ਤੁਹਾਡੇ ਲਈ, ਇੱਕ ਵਿਲੱਖਣ ਵੀ ਹੋ ਸਕਦੀ ਹੈ, ਨਵੇਕਲੀ ਗੱਲ ਵੀ ਹੋ ਸਕਦੀ ਹੈ, ਸੁਚੇਤਲੀ ਗੱਲ ਵੀ ਹੋ ਸਕਦੀ ਹੈ, ਅਤੇ ਉਸ ਨੂੰ ਬਣਾਉਣਾ ਇਸ ਵਾਸਤੇ ਜ਼ਰੂਰੀ ਹੈ ਕਿਉਂਕਿ ਮੇਰੇ ਦੇਸ਼ ਦੇ ਬੱਚੇ, ਪੰਜਾਬ ਦੇ ਬੱਚੇ ਕਿਸੇ ਵੀ ਤਰ੍ਹਾਂ ਰੋਲਣ ਨਾ। ਇਹ ਜਿਹੜੀ ਹੈ ਇੱਕ ਗੱਲ ਕਰਨੀ ਇਸ ਲਈ ਜ਼ਰੂਰੀ ਹੈ ਤੁਹਾਡੇ ਲਈ ਕਿ ਅੱਜ ਜੋ ਕੈਨੇਡਾ ਦੇ ਵਿੱਚ 700 ਬੱਚਿਆਂ ਦਾ ਜਿਹੜਾ ਡਿਪੋਰਟ ਹੋਣ ਦਾ ਇੱਕ ਸੰਕਟ ਛਾਇਆ ਹੋਇਆ, ਕਾਲੇ ਬੱਦਲ ਛਾਏ ਹੋਏ ਨੇ, ਉਹ ਕਿਉਂ ਅਤੇ ਕਿਸ ਤਰ੍ਹਾਂ ਅਤੇ ਕਿਵੇਂ ਹਟਣਗੇ, ਇਹ ਗੱਲ ਕਰਦੇ ਹਾਂ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ। ਅੱਜ ਗੱਲਾਂ ਇੰਨੀਆਂ ਕੋਈ ਤੁਹਾਡੇ ਨਾਲ, ਅਤੇ ਕਰਦੇ ਹਾਂ ਸਤਿ ਸ਼੍ਰੀ ਅਕਾਲ। ਮੇਰੀ ਇਸ ਵੀਡੀਓ ਨੂੰ ਹਰ ਘਰ ਵਿੱਚ ਪਹੁੰਚਾ ਦੇਣਾ, ਆਪਣੇ ਪੰਜਾਬ ਦੀ ਰੱਖਿਆ ਲਈ, ਸੁਰੱਖਿਆ ਲਈ ਇੱਕ ਕਦਮ ਤੁਸੀਂ ਵੀ ਛੋਟਾ ਜਿਹਾ ਉਠਾ ਦੇਣਾ। ਗੱਲਾਂ ਇੰਨੀਆਂ ਕੋਈ ਤੁਹਾਡੇ ਨਾਲ, ਕਰਦੇ ਹਾਂ ਸਤਿ ਸ਼੍ਰੀ ਅਕਾਲ।